ਲੋਕ ਸਾਨੂੰ ਹੁੰਦੇ ਡੰਗਨੀ ਆ ਭੈਰੀਆਂ ਦੀ ਛਾਤੀ ਨਾਲੋਂ ਚੌੜੇ ਰਿੰਗਨੀ ਆ ਮਿੱਕ ਤਈ ਵਾਂਗੂ ਇਹ ਭਾਜ ਕਰਦੀ ਆ ਹੌਕਾ ਸਾਹਮਣੀ ਉੱਤੇ ਰਾਜ ਗੱਭਰੂ ਤੂੰ ਗੱਭਰੂ ਦੇ ਦਿਲ ਉੱਤੇ ਰਾਜ ਕਰ। ਅੱਜ ਕੱਲ ਲੋਕ ਕਹਿੰਦੇ ਜਿਹਦੀ ਬਰਾਬਰੀ ਨਾ ਹੋਵੇ ਨਾ ਉਹਦੀ ਬਦਨਾਮੀ ਕਰਨੀ ਸ਼ੁਰੂ ਕਰ ਦਿਓ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦਾ ਉਹਨਾਂ ਬਦਨਾਮੀ ਨਾਲ ਵੀ ਲੋਕ ਹੋਣਾ। उम्र लीजे तू ऐश करनी